देखो यार किन्ना कलयुग का जमाना आ गया ना। एक मां जिन्ने तीन जवाक पाले बुजुर्ग हो गई, अज शरीर च जान नहीं रही ते घरों कढ़ता। ती हुंदी तां मैनूं गल ना लूंगी। ती हुंदी मैं ला दिंदी आं, तुसीं कदों टेंशन लै रहे हो। लै दस वाहेगुरु, लै ती बन गई तेरी। यार बहुत शर्म वालियां गल्लां ने साडे समाज दियां। ते जिहड़े लोग अज भी मन्नतां मंग मंग के गुरु कोलों मुंडा मंगदे ने, वो तो मैंने धीया ठीक माड़े वक्त ना पाले तुहानू घरों कढ़ता की सिला दे रहे ने। चलो मैं दुख चल रही नहीं हूं, इन्हां नू घर क्यों नहीं रखना? तुसीं कित्थे रहवे मां अपनी, तुहाडा जिहड़ा घर वाला इन्हें पाल के वड्डा कीता तां विआह होया तुहाडा। बोला कि ऐसा शब्द या ऐसी बोली केड़ी यूज करांगे जिहड़ी लानत पावां मैं इन्हां दे बच्चियां नूं। असल दे विच हजे सानूं पूरी कहानी नहीं पता, पर मैं फिर भी लानत पा रहा हूं। इसलिए पा रहा क्योंकि माता साडे कोल पिछले एक घंटे तो बैठी है। माता अमर कौर जी जम्मू दे रहण वाले ने, ते तुसी जिवें बाबा जी उन्हां नूं कोल बैठे देख रहे हो, जुलम दे खिलाफ जिहड़ी हमेशा ही आवाज़ चकदे ने साडे गुरु दी लाड़लियां फौजां ने। असल च जो इन्हां दे शस्त्र रखण दा मतलब उह सीगा कि किसे धी भैण दी रक्षा करना, या किसे जे जे किते किसे ते जुलम हो रिहा उहदा साथ देना। तां मैं असीं गल्लबात कर रहे सी, असीं बाबा जी नूं माता जी नूं बार बार पुछ रहे सीगे, ते बाबा जी कह रहे सीगे कि तुहाडे तिन्न पुत्तां ने तुहानूं घरों कढ़ता, चलो मैं नाल चलदा, मैं तुहानूं घरे रखा के लिआना ते नाले उहनूं समझा के आने। माता कहिंदी नहीं, मेरे मुंडे नूं हत्थ नहीं लाना, मेरे मुंडे नूं मारना नहीं। और वो कलयुगी पुत अपनी माँ नूं कुट कुट के अज घरों कढ़ चुका। माता जी का आधार कार्ड मेरे हाथ दे विच हैगा, माता अमर कौर जी डेट ऑफ बर्थ 15/4/1940। जिहड़ा इन्हां दा अड्रैस हैगा जी, वह बाज सिंह रामगढ़ संभा बहराल रामगढ़ जम्मू एंड कश्मीर, पिन नंबर हैगा 18/11/42। मैं हैरान हाँ कि ऐसे मतलब माता जी ने गुनाह करता कि माता जी जम्मू तो जिहड़ा अज लुधियाने आ गए ने। माता तुहानूं छड्ड के कौन गया इत्थे? मैं कल्ली आई हां बस। ते तुहानूं किन्ने दस्सिया इत्थे बारे? उत्थे इक पिंड च किसे ने दस्सिया। पिंड च की कहानी हुई माता जी? की नाम है तुहाडे तिन्नों मुंडिया दा? इक ना जरनैल सिंह, इक ना प्रगट सिंह, इक ना भजन सिंह। इक दा जरनैल सिंह जी, दूजे दा प्रगट सिंह जी, तीजे दा? तीजे दा भजन सिंह। भजन सिंह जी, हां जी। जदों नाम रखे सी तिन्नां दे की सोच के रखे सी? ਆਪ ਤਾਂ ਚੰਗੇ ਤਾਂ ਸੋਹਣੇ ਰੱਖੇ ਸੀ ਬੱਚਿਆਂ ਦੇ ਨਾਂ। ਤਿੰਨ ਮੁੰਡੇ ਹੀ ਤੁਹਾਡੇ? ਹਾਂ ਤਿੰਨੇ ਹੀ ਆ, ਕੁੜੀਆਂ। ਤੇ ਜਿਹੜੇ ਲੋਕ ਅੱਜ ਵੀ ਮੰਨਤਾ ਮੰਗ ਮੰਗ ਕੇ ਗੁਰੂ ਕੋਲੋਂ ਮੁੰਡਾ ਮੰਗਦੇ ਨੇ? ਹਾਂ ਉਹ ਤਾਂ ਮੈਨੇ ਧੀਆਂ ਠੀਕ ਆ। ਧੀਆਂ ਠੀਕ? ਠੀਕ, ਧੀਆਂ ਸਾਂਭਦੀਆਂ। ਤੇ ਕੀ ਹੋਇਆ ਕਿ ਮਾਤਾ ਜੀ ਕਿਉਂ ਕੱਢਤਾ ਉਹਨਾਂ ਨੇ ਤੁਹਾਨੂੰ ਘਰੋਂ? ਦਵਾਈ ਦਾਰੂ ਖਾਨੀ ਕੰਮ ਨਹੀਂ ਹੁੰਦਾ, ਹੁਣ ਕੰਮ ਨੋ ਮਾਰੀਆਂ ਕਰ ਤਾਂ ਕੰਮ ਨਹੀਂ ਹੁੰਦਾ। ਨੋਆਂ ਕੀ ਕਹਿੰਦੀਆਂ? ਆਦੀਆਂ ਕੰਮ ਕਰ। ਕੰਮ ਕਰ? ਹਾਂ। ਤੇ ਕੰਮ ਕੀ ਕਰਦੇ ਮੁੰਡੇ ਤੁਹਾਡੇ? ਕੰਮ ਇੱਕ ਦਿਹਾੜੀ ਦਾ ਪਾਈ ਕਰਦੇ ਆ। ਅੱਛਾ, ਤੇ ਉਹ ਕੀ ਕਹਿੰਦੇ ਤੁਹਾਨੂੰ ਰੱਖ ਨਹੀਂ ਸਕਦੇ? ਨਹੀਂ ਉਹ ਅੱਜ ਫੋਨ ਉਸੇ ਆਏ ਸੀ ਨਾ, ਤਾਂ ਉਸੇ ਜਿੱਥੇ ਫੋਨ ਲੈ ਕੇ ਆਏ ਡੀਐਮਸੀ ਦੇ ਕੋਲ, ਆ ਉੱਥੇ ਭਾਰੇ ਜਿਹੇ ਮੁੰਡੇ ਆਏ ਸੀ, ਉਹਨਾਂ ਫੋਨ ਕੀਤਾ ਸੀ ਸੋਂਦੇ ਸੀ ਅਸੀਂ 2000 ਰੁਪਇਆ ਦਿੰਨੇ ਆ ਮਹੀਨੇ ਦਾ, ਮਹੀਨੇ ਦਾ। ਅੱਛਾ, ਅਸੀਂ ਨਹੀਂ ਰੱਖ ਸਕਦੇ। ਨੰਬਰ ਦਿਓ ਮੈਨੂੰ ਮਾੜਾ ਮੁੰਡੇ ਦਾ, ਮੈਂ ਕੋਈ ਪੁੱਛਦਾ। ਹੁਣ ਉਸ ਨੂੰ ਤੁਸੀਂ ਸਾਡੀ ਮਾਂ ਹੋ, ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਕੁੱਟ ਨਹੀਂ ਖਾਣ ਦੇਣੀ। ਮੈਨੂੰ ਨੰਬਰ ਦਿਓ ਮਾੜਾ ਜਿਹਾ ਮੁੰਡੇ ਦਾ ਆਪਣੇ, ਮੈਂ ਪੁੱਛਾਂ ਇਹਨੂੰ ਕੀ ਕਹਿੰਦਾ। ਦੇਖੋ ਯਾਰ ਕਿੰਨਾ ਕਲਯੁਗ ਦਾ ਜ਼ਮਾਨਾ ਆ ਗਿਆ ਨਾ। ਇੱਕ ਮਾਂ ਜਿੰਨੇ ਤਿੰਨ ਜਵਾਕ ਪਾਲੇ ਬਜ਼ੁਰਗ ਹੋ ਗਈ, ਅੱਜ ਸਰੀਰ 'ਚ ਜਾਨ ਨਹੀਂ ਰਹੀ ਅਤੇ ਘਰੋਂ ਕੱਢਤਾ। ਬਾਬਾ ਜੀ ਤੁਸੀਂ ਕੀ ਕਹੋਗੇ ਇੱਦਾਂ ਦੇ ਲੋਕਾਂ ਵਾਸਤੇ? ਕੀ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹੈਗਾ, ਜਿਹੜੀਆਂ ਅੱਜ ਕੱਲ੍ਹ ਮੁੰਡੇ ਆ ਇਹਨਾਂ ਨੂੰ ਮਾਵਾਂ ਨਹੀਂ ਇਹਨਾਂ ਕੋਲੋਂ ਸੰਭਾਲ ਸਕਦੀਆਂ। ਇੱਕ ਮਾਂ ਤਿੰਨ ਪੁੱਤਾਂ ਨੂੰ ਸੰਭਾਲ ਸਕਦੀ ਹੈ? ਉਹਨਾਂ ਦਾ ਸਾਰਾ ਕੁਛ ਆਪ ਗਿੱਲੇ ਥਾਂ 'ਤੇ ਪੈਂਦੀ, ਮਾਤਾ ਆਪ ਬੱਚਿਆਂ ਨੂੰ ਸੁੱਕੇ ਥਾਂ 'ਤੇ ਪਾਉਂਦੀ ਹੈਗੀ ਆ, ਅਤੇ ਕੀ ਗੱਲ ਇੱਕ ਮਾਂ ਨੂੰ ਤਿੰਨ ਬੱਚੇ ਸੰਭਾਲ ਨਹੀਂ ਸਕਦੇ ਗੇ? ਇਹ ਤਾਂ ਲੱਖ ਲਾਹਨਤਾਂ ਇਹਨਾਂ ਦੇ ਬੰਦਿਆਂ ਦੇ ਉੱਤੇ ਵੀ ਜਿਹੜੇ ਆਪਣੀ ਮਾਂ ਨੂੰ ਨਹੀਂ ਸੰਭਾਲ ਸਕਦੇ ਗੇ। ਅਸੀਂ ਤਾਂ ਹੁਣ ਕੁਛ ਕਹਿ ਨਹੀਂ ਸਕਦੇ ਗੇ, ਕਹਿਣ ਨੂੰ ਤਾਂ ਸਾਡਾ ਬਹੁਤ ਕੁਛ ਕਹਿ ਦਿਲ ਕਰਦਾ ਕਹਿਣ ਨੂੰ, ਪਰ ਅਸੀਂ ਮਾੜਾ ਬਚਨ ਮੂੰਹ 'ਚੋਂ ਨਿਕਲਣਾ ਨਹੀਂ, ਕੱਢਣਾ ਨਹੀਂ ਚਾਹੁੰਦੇ ਗੇ। ਮੈਂ ਨੂੰ ਫੋਨ ਲਾਉਂਦਾ ਇਹਨਾਂ ਦੇ, ਆਪਾਂ ਪੁੱਛਦੇ ਹਾਂ ਕਿ ਕਰੋ ਜੀ ਫੋਨ, ਵੀਡੀਓ ਲਾਈਵ ਚੱਲ ਰਹੀ ਹੈ ਜੇ ਇਹਨਾਂ ਦੇ ਮੁੰਡੇ ਤੱਕ ਵੀ ਪਹੁੰਚੇਗੀ, ਪਹੁੰਚਣੀ ਚਾਹੀਦੀ ਹੈ, ਇਹਨੂੰ ਸ਼ੇਅਰ ਹੀ ਇੰਨਾ ਕਰ ਦਿਓ। ਅਤੇ ਕਿਹਦਾ ਨੰਬਰ ਮਾਤਾ ਜੀ ਹੈਂਡਲ ਆ? ਜੈਲਾ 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 ਮੁੰਡੇ ਦਾ ਨਾਮ ਹੈ। ਮੈਨੂੰ ਫੋਨ ਲਾ ਕੇ ਪੁੱਛਦਾ ਕਿ ਕੀ ਕਹਿੰਦਾ, ਔਰ ਇਸ ਵੀਡੀਓ ਨੂੰ ਇਹਨਾਂ ਮੁੰਡਿਆਂ ਤੱਕ ਜ਼ਰੂਰ ਪਹੁੰਚਾ ਦਿਓ, ਹੋਰ ਕਿਸੇ ਤੱਕ ਪਹੁੰਚੇ ਨਾ ਪਹੁੰਚੇ, ਸਾਨੂੰ ਇਹ ਮਾਂ ਰੱਖਣ 'ਚ ਦਿੱਕਤ ਨਹੀਂ। ਫੋਨ ਚੱਕ। ਹੈਲੋ, ਹਾਂਜੀ ਭਾਈ ਜੈਲਾ ਜੀ ਬੋਲ ਰਹੇ ਹੋ? ਹਾਂਜੀ ਹਾਂਜੀ। ਹਾਂਜੀ ਵੀਰੇ ਕੀ ਹਾਲ ਹੈ?
ਵੀਰੇ ਮੈਂ ਨਾ ਲੁਧਿਆਣੇ ਤੋਂ ਬੋਲਦਾ ਅਨਮੋਲ ਕਵਾਤਰਾ। ਹਾਂਜੀ ਜੀ, ਪਛਾਣ ਲਿਆ ਜੀ? ਵੀਰੇ ਲੁਧਿਆਣੇ ਤੋਂ ਮੈਂ ਵੇਚਣਾ। ਅੱਛਾ, ਨਹੀਂ ਪਛਾਣਿਆ। ਤੁਹਾਡੇ ਮਾਤਾ ਜੀ ਦਾ ਕੀ ਨਾਮ ਹੈ ਜੀ? ਅਮਰ ਕੌਰ ਜੀ। ਕਿੱਥੇ ਨੇ ਉਹ? ਹਾਂਜੀ, ਕਿੱਥੇ ਨੇ ਉਹ? ਪੂਰੀ ਕਹਾਣੀ ਸੁਣਨ ਵਾਸਤੇ ਫੋਨ ਲਾਇਆ। ਸ਼ੁਰੂ ਤੋਂ ਹੀ ਨਿੱਕੇ ਭਾਈ ਨਾਲ ਰਹਿੰਦੇ। ਅੱਛਾ, ਉਸ ਤੋਂ ਕੀ ਹੋਇਆ, ਜਿਸ ਵੇਲੇ ਇਹਨਾਂ ਨੇ ਸਾਗੋ ਜਗ੍ਹਾ ਵੰਡੀ, ਜੋ ਵੀ ਹੋਇਆ ਇਹਨਾਂ ਕੀਤਾ, ਅਸੀਂ ਦੋਵਾਂ ਭਰਾਵਾਂ ਨੇ ਸਾਨੂੰ ਆਏ ਦੋ ਕਮਰੇ। ਅੱਛਾ, ਦੋ ਕਮਰੇ ਆ ਗਏ ਤੁਹਾਨੂੰ ਜਗ੍ਹਾ ਵੰਡੀ ਇਹਨਾਂ ਨੇ? ਹਾਂਜੀ ਹਾਂਜੀ। ਅੱਛਾ, ਇੱਕ ਕਮਰਾ ਦਿੱਤਾ ਨੇ ਦੋ ਮਾਂ ਪੁੱਤਾਂ ਨੂੰ। ਅੱਛਾ, ਇੱਕ ਕਮਰਾ ਲੈਣਾ ਸੀ ਦੋ ਭਰਾਵਾਂ ਨੇ, ਉਹਦੇ ਵਿੱਚ ਅਸੀਂ ਸਿੰਗਲ ਪਰਦਾ ਲਾ ਕੇ ਕੰਧ ਕਰ ਲਈ, ਤੇ ਉਹਦੇ ਵਿੱਚ ਦੋਵੇਂ ਭਰਾਵਾਂ ਆਪਣਾ ਗੁਜ਼ਾਰਾ ਕਰ ਰਿਹਾ। ਅਜੇ ਵੀ ਉਹ ਚੱਲੇਗਾ? ਨਹੀਂ, ਹੁਣ ਤੁਹਾਡੇ ਕੋਲ ਆਪਣੀ ਜਗ੍ਹਾ ਹੈਗੀ ਹੈ ਨਾ? ਨਾ ਜੀ ਨਾ, ਤੁਹਾਨੂੰ ਦੱਸੇ ਦਾ ਉਹ ਦੱਸੇ ਨਾ, ਸੁਣੀ ਜਾਓ। ਹਾਂਜੀ, ਅੱਛਾ, ਇਹਨਾਂ ਨੂੰ ਦੇ ਤੀ ਅੱਧੀ ਜਗ੍ਹਾ, ਇਹਨੇ ਮਾਂ ਨੇ ਆਖਿਆ ਕਿ ਬੋਲਾ ਕਿ ਤੁਸੀਂ ਮੈਨੂੰ ਆਪਣੇ ਸਾਰੇ ਦੋ। ਅੱਛਾ, ਅਸੀਂ ਵੇਖ ਰਿਹਾ ਇਹਨਾਂ ਨੂੰ ਮਾਂ ਪੁੱਤਾਂ ਨੂੰ ਇੱਕ ਕਮਰਾ ਆ ਗਿਆ, ਸਾਨੂੰ ਦੋ ਭਰਾਵਾਂ ਨੇ ਕਮਰਾ ਗਿਆ, ਅਸੀਂ ਉਸ ਕਮਰੇ ਵਿੱਚ ਇੱਕ ਕੰਧ ਕਰਾ ਲਈ ਨਿੱਕੀ ਜੀ। ਅੱਛਾ, ਪਿੰਡ ਜਾਗਰ ਦਾ ਜਾਗਰਾ, ਕੋਈ ਗੱਲ ਨਹੀਂ, ਕੋਈ ਆਏਗਾ ਤੁਸੀਂ ਆਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਾਰੀ ਕੰਧ ਸੁਣਨਾ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਕੀਤਾ ਕਿ ਉਹ ਜਿਹੜੀ ਜਗ੍ਹਾ ਹੈ ਨਾ, ਕੋਈ ਦੋ ਸਾਲ ਖੜਕ ਰਹੇ, ਇਹਨਾਂ ਮਾਂ ਪੁੱਤਾਂ ਨੇ 1,20,000 ਦੀ ਵੇਚ ਛੱਡੀ। ਅੱਛਾ, ਇਸ ਵਕਤ ਉਹ 6,00,000 ਦੀ ਜਗ੍ਹਾ ਵੇਚ ਕੇ ਤੇ ਇਹ ਚੱਲ ਗਏ ਕਿਰਾਏ ਤੇ। ਅੱਛਾ, ਕਿਰਾਏ ਤੇ ਰਹਿ ਰਹੇ ਇਹਨਾਂ ਕੀਤਾ ਕਿ 2 ਸਾਲਾਂ ਬਾਅਦ ਮਾਂ ਪੁੱਤਾਂ ਰਲ ਕੇ ਸਾਡੇ ਉੱਪਰ ਕੇਸ ਲਾਤਾ। ਅੱਛਾ, ਮੁਹੰਮਦ ਸੈਲ ਚ। ਅੱਛਾ, ਇਹਨਾਂ ਕਿਲਾ ਤਾ ਤੇ ਉਹਨਾਂ ਨੇ ਕੀਤਾ ਸਾਨੂੰ ਵਿਦ ਫੈਮਿਲੀ ਬੁਲਾਇਆ। ਅੱਛਾ, ਫੈਮਿਲੀ ਕੋਲ ਲਾਇਆ, ਵਿਦ ਫੈਮਿਲੀ ਬੁਲਾਇਆ, ਉੱਥੇ ਕੀ ਆ ਜਿਹੜਾ ਜੱਜ ਸਾਹਿਬ ਜਿਹੜਾ ਮਹੀਨਾ ਰਹਿ ਤੂੰ ਮਹੀਨਾ ਰਹਿ ਇਹਨੇ ਕੀ ਬੋਲਿਆ ਵੀ ਨਿੱਕੇ ਮੁੰਡੇ ਦੀ ਉਮਰ ਸੀ ਉਹਨੇ ਕੀ ਬੋਲਿਆ ਸਾਨੂੰ ਖਰਚਾ ਚਾਹੀਦਾ। ਜਵਾਕਾਂ ਵਾਂਗੂ ਆਪਣੀ ਮਾਂ ਦੀਆਂ ਸ਼ਿਕਾਇਤਾਂ ਦੱਸਣ ਲੱਗ ਗਏ, ਤੁਸੀਂ ਮੈਨੂੰ ਦੱਸੋ ਆਪਾਂ ਤੁਸੀਂ ਮੁੱਦਾ ਇਹ ਖਤਮ ਕਰੋ, ਆਪਣੀ ਮਾਂ ਨੂੰ ਰੱਖ ਸਕਦੇ ਹੋ ਕਿ ਨਹੀਂ? ਹਰਭਜਨ ਸਿੰਘ, ਕੋਈ ਨੀ, ਮੈਂ ਉਹਨੂੰ ਵੀ ਫੋਨ ਕਰ ਲੈਣਾ। ਅਮਨ ਹੈ? ਅਮਨ ਨੰਬਰ ਭੇਜੋ ਯਾਰ ਮੈਨੂੰ, ਇਸ ਨੰਬਰ ਤੇ ਵਟਸਐਪ ਕਰੋ, ਜਲਦੀ ਕਰੋ। ਦੂਜਾ ਮੁੰਡਾ ਕਿਹੜਾ ਮਾਤਾ ਜੀ? ਭੱਜਾ ਕੌਣ? ਮੈਂ ਹੈਰਾਨ ਆ ਬਾਈ, ਕਿੱਦਾਂ ਜਵਾਕਾਂ ਵਾਂਗੂ ਲੜ ਰਹੇ ਨੇ ਜਵਾਕਾਂ ਵਾਲੀ ਮੱਤ ਜੀ, ਹੈ ਜਿਹਨਾਂ ਮਾਂ ਨੂੰ ਨਹੀਂ ਸੰਭਾਲ, ਮਾਂ ਦੇਖ ਲਾ, ਹਜੇ ਆਪਾਂ ਗੱਲ ਕੀਤੀ ਸੀਗੀ ਵੀ ਮਾਂ ਨੂੰ ਕਹਿ ਵੀ ਅਸੀਂ ਛੱਡੇ ਆਉਣੇ ਆ ਤੇ ਚੱਲ 70 ਪੇੜ ਕਰਦੇ, ਮਾਂ ਦੇ ਦਿਲ ਦੀ ਦੇਖ ਕਿੰਨੀ ਤਗੜੀ ਧੜਕਣ ਹੈ ਵੀ ਉਹ ਕਹਿ ਰਹੀ ਹੈਗੀ ਵੀ ਮੇਰੇ ਪੁੱਤਾਂ ਨੂੰ ਕੁਛ ਕਿਉਂ ਨਾ ਕਿਉਂ ਮਾਤਾ ਜੀ, ਤੁਹਾਡੇ ਮੁੰਡੇ ਇੰਨੇ ਗੰਦੇ ਨੇ, ਇਹਨੇ 70 ਪੇੜ ਨਹੀਂ ਹੋਣੀ ਚਾਹੀਦੀ? ਕਿਉਂ ਨਹੀਂ? ਮਾੜੇ ਵਕਤ ਨਾ ਪਾਲੇ, ਮਾੜੇ ਵਕਤ ਨਾ ਪਾਲੇ, ਤੁਹਾਨੂੰ ਘਰੋਂ ਕੱਢਤਾ, ਕੀ ਸਿਲਾ ਦੇ ਰਹੇ ਨੇ? ਚਲੋ ਮੈਂ ਦੁੱਖ ਚੱਲ ਰਹੇ ਨੇ, ਇੱਕ ਮਿੰਟ ਫੋਨ ਆ ਗਿਆ, ਫੋਨ ਆ। ਹੈਲੋ, ਹਾਂਜੀ, ਮਾਤਾ ਜੀ ਦੇਖ ਲਓ ਤੁਸੀਂ, ਹੁਣ ਵੀ ਮੁੰਡੇ ਨੂੰ ਆਪਣੇ 70 ਪਲੇਟ ਕਰਾ ਕੇ ਰਾਜੀ ਨੀ? ਨੂੰਹਾਂ ਵੀ ਤਿੰਨੋਂ ਵਿਆਹੇ ਹੋਏ ਨੇ? ਬੋਲਿਓ ਨੰਬਰ ਬਾਈ ਜੀ।
हाँ जी 68 100 रिपीट करो एक बारी। ठीक है जी, मैं इहदा नाम की है? ठीक है, देखो बाबा जी तुसी की कहना चाहोगे इदां दे लोकां वास्ते? बुरा चल रहा है और मतलब यार मां का जिगरा मैं छोटे होंदे ना स्टोरी सुनी सी कि एक मुंडा एक कुड़ी नूं बहुत प्यार करदा ते ओह कुड़ी कहिंदी जा अपनी मां दा दिल कढ के लिया ते ओह खंजर मार के दिल कढ के लियांदा ना ते ओह दिल रुक गिर जांदा रस्ते। हां ते मां कहिंदी पुत लगी ता नहीं। मैं तां स्टोरीयां सुन के वड्डा होया सीगा, मैनूं नहीं पता सीगा कि इह कुछ वी हैगा। अज मेरे कलयुग अज तों कलयुग चलदा हुंदा ना तो इहो जिहियां चीजां हुंदियां ही हुंदियां ने। हले गुरु महाराज ने हले कलयुग होर गाड़ी करना वा, हले होर वड्डा होना वा। हुण देखो उहने इहनूं फोन करता, हुण इहदा वी फोन बिजी है, हरभजन दा वी ते वड्डे भरा दा वी। हुण देखो किड्डी स्कीमी ने, इहनूं लगदा स्याणे सिर्फ असीं आ। हुण देखो इहदा नंबर वी बिजी, ओहदा वी बिजी। उहनूं समझाया, उहनूं समझा रिहा है कि गेम पाणी है। एक दूजे सिटी आने वाला लख दी लानत है यार तुहाडे तिन्नां ते। जे तुहाडी वीडियो साडे ते पहुंच रही है ना, इहनूं तां असीं सांभ लांगे, कोई वड्डी गल नहीं। सानूं होर आंढी गुआंढी ने तीन चार मावां दे जाओ अपनियां। गुरु साहब ने इन्नी कृपा कीती हुई है कि कोई दिक्कत नहीं आण दवांगे। आ बाबा जी साडे नाल बैठे ने, भाई जस्सा जी 11 साल तो रोज़ लंगर की सेवा कर रहे ने। लोगों को एक दिन लंगर बनाना पवे ना किसी के घर का, एक दिन घरे कलेश पैंदा कि तेरा एक घर एक दिन का तेरा लंगर मैं नहीं करना। 11 साल तो रोज बिन्ना का लैके आ रहे हैं, सोचो इदा के गुरु के सिंह किन्ने ने। हाँ रोटी देने बाहर कड़ती इदा के लानती लोग ने। और तुम भी लानत पाओ इन्हों कमेंट करके, हम मेरा फोन बिजी आ रहा। वो बेचारी माँ साढ़े को आके बह गई कि मैं आश्रम माता जी आश्रम रह लूंगे ਮੁੰਡਿਆਂ ਤੋਂ ਬਗੈਰ ਰਹਿ ਲੂੰਗੇ ਰਹਿਣਾ ਮੁੰਡਿਆਂ ਦਾ ਮੇਰੀ ਮਹੀਨਾ ਹੋ ਗਿਆ ਮੈਨੂੰ ਘਰੋਂ ਕੱਢ। ਤੇ ਮਹੀਨਾ ਕਿੱਥੇ ਰਹਿ ਰਹੇ ਹੋ ਤੁਸੀਂ? ਦੋਤਰਿਆਂ ਕੋਲ ਹੁਣ ਉਹਨਾਂ ਨੇ ਵੀ ਕੱਢਤਾ? ਉਹਨਾਂ ਨੇ ਕੱਢਤਾ, ਆਉਂਦੇ ਅਸੀਂ ਦੀ ਰਸਤੇ ਤੇਰੇ ਪੁੱਤ ਨਹੀਂ ਦਿੰਦੇ ਰੋਟੀ ਦਿੰਦੇ ਅਸੀਂ ਕੋਈ ਦਿੰਦੇ। ਤੇ ਮਾਤਾ ਜੀ ਇਹਨਾਂ ਨੂੰ ਢਿੱਡ ਦੀ ਮਾਤਾ ਜੀ ਤੁਹਾਡੇ ਢਿੱਡ ਦੀ ਇਹਨਾਂ ਨੂੰ ਬਦਦੁਆ ਨਹੀਂ ਲੱਗੂਗੀਆਂ ਕੀ ਜਿਹੜੇ ਲੱਗਣਗੀਆਂ? ਉਹ ਤਾਂ ਚਲੋ ਮੈਂ ਕਿਹੜਾ ਵੇਖਣਾ ਮਰ ਕੀ ਤੇ। ਤੇ ਤੁਹਾਡੇ ਘਰ ਵਾਲਾ ਕਿੱਥੇ ਆ? ਉਹ ਤਾਂ ਪੂਰੇ ਹੋ ਗਏ ਤੇ ਨਿੱਕੇ ਨਿੱਕੇ ਹੀ ਜਦ ਪੂਰੇ ਹੋ। ਤੇ ਤੁਸੀਂ ਇਕੱਲੇ ਨੇ ਪਾਲੇ? ਆਪੇ ਪਾਲੇ। ਕਿੱਦਾਂ ਪਾਲੇ ਆ? ਇਤਨਾ ਹੀ ਆਪਾਂ ਜ਼ਮੀਨ ਸੀ ਤੇ ਵਿੱਚੋਂ ਕਮਾਈ ਆਪੇ, ਪਾਣੀ ਲਾਉਣਾ ਆਪੇ, ਮੋਟਰਾਂ ਚਲਾਉਣੀਆਂ ਆਪੇ। ਤੁਸੀਂ ਇੰਨੀ ਮਿਹਨਤ ਕੀਤੀ ਜਿੰਦਗੀ? ਹਾਂ ਮਿਹਨਤ ਕੀਤੀ, ਡੰਗਰ ਰੱਖੇ, ਮੱਝਾਂ, ਦੁੱਧ ਪਾਇਆ। ਆ ਚੱਕ ਲੈ ਫੋਨ ਚੱਕ ਲੈ। ਹੈਲੋ, ਹੈਲੋ, ਹਾਂਜੀ ਭੈਣੇ ਕੌਣ ਬੋਲਦਾ ਜੀ? ਮੇਰੇ ਘਰ ਆ ਜੀ, ਕੱਲ ਨੂੰ ਆ ਜਾਣੀ ਗੱਡੀ, ਪਰਸੋਂ ਮਾਰ ਲੈਣੀ ਜਾ ਕੇ। ਇੱਕ ਮਿੰਟ ਚੁੱਪ। ਹੈਲੋ, ਕੱਟਦਾ ਫੋਨ ਹੀ ਕੱਟਦਾ ਉਹ, ਲੱਖ ਦੀ ਲਾਹਨਾ ਤੁਹਾਡੇ 6 ਆ ਤੇ ਆ ਤਿੰਨ ਮੁੰਡੇ ਦੇ ਵੀ ਮਾਤਾ ਦੇ ਅੱਗੇ 3 ਨੂੰਹਾਂ ਆ, ਫੋਨ ਚੱਕ ਕੇ ਮੇਰਾ ਫੋਨ ਹੀ ਕੱਟ ਗਈ। ਗਾਹਾਂ ਪੋਤਰੇ ਪੋਤਰੇ 25-25 ਸਾਲਾਂ ਦੇ ਪੋਤਰੇ। ਹਾਂ 25-25 ਸਾਲਾਂ ਦੇ ਪੋਤਰੇ ਤੁਸੀਂ ਦੇਖੋ, ਇਹ ਮਾਂ ਦੀਆਂ ਦੁਆਵਾਂ ਨਹੀਂ ਖੱਟ ਸਕੇ। ਮੈਂ ਕਿਹਾ ਲੱਖ ਦੀ ਲਾਹਨਤ ਪਾਉਣਾ ਇਹਨਾਂ ਨੂੰ। ਮੈਂ ਕਹਿੰਦਾ ਤਿੰਨ ਟਾਈਮ ਦੀ ਰੋਟੀ ਜੋਗੇ ਨੇ, ਤਿੰਨ ਟਾਈਮ ਦੀ ਰੋਟੀ ਖਾਣੀ ਉਹ ਨਹੀਂ ਖਵਾਈ ਜਾਂਦੀ ਯਾਰ ਤੁਹਾਡੇ। ਵਾਹਿਗੁਰੂ, ਦੇਖੋ ਹੁਣ ਫੋਨ ਨਹੀਂ ਚੱਕ ਰਹੇ, ਇਹ ਹਾਲ ਹੈ ਭਾਜੀ ਇਹਨਾਂ ਨੂੰ ਦਵਾ ਕੇ ਇਹਨਾਂ ਨੂੰ ਰੋਟੀ ਦੇ ਦੇਣਗੇ। ਹੈਲੋ, ਜਵੀਰ ਬਰੇ ਨੇ ਇਹਨਾਂ ਨੂੰ। ਆ ਭੈਣੇ ਉਹ ਕਿੱਥੇ ਨੇ? ਹਰਭਜਨ ਜੀ ਆਂਗਲੋ ਕਾਰਨੀ ਹੈ। ਤੁਸੀਂ ਕੌਣ ਬੋਲਦੇ? ਉਹਨਾਂ ਦੇ ਕੀ ਲੱਗਦੇ ਹੋ? ਰੋਡ ਤੇ ਵਿਚਾਰੇ ਰੁਲਦੇ ਪਏ ਨੇ, ਇੱਥੇ ਬੈਠੇ ਨੇ, ਨੰਬਰ ਦਿੱਤਾ ਉਹਨਾਂ ਨੇ। ਹਾਂਜੀ, ਮੇਰਾ ਥਾਣਾ ਬੜਾ ਤਿੱਖਾ ਹੈ। ਮੇਰਾ ਥਾਣਾ ਉਹ ਪੁਲਿਸ ਵਾਲਾ ਥਾਣਾ ਨਹੀਂ ਹੈਗਾ, ਮੇਰਾ ਥਾਣਾ ਰੱਬ ਦਾ ਘਰ ਹੈ, ਉਹ ਥਾਣਾ ਤਗੜਾ ਹੈ। ਨਹੀਂ ਤੁਸੀਂ ਇਹਨੂੰ ਮੁੰਡਾ ਲੈ ਜਾ, ਜਗ੍ਹਾ ਉਹਦੀ ਹੈ, ਤੁਸੀਂ ਜਾਓ ਆਪਣੇ ਘਰੇ। ਨਹੀਂ ਤੁਸੀਂ ਇਹਨੂੰ ਕੁੱਟਦੇ ਕਿਉਂ ਮਾਈ ਨੂੰ? ਮੇਰੀ ਗੱਲ ਕਰਨੀ,
हाँ गल करता रहा करो।